ਮੁਲਾਜ਼ਮਾਂ ਦੇ ਸਾਰੇ ਮੁੱਦੇ ਮੁਲਾਜ਼ਮਾਂ ਦੀ ਭੈੜੀ ਹਾਲਤ ਕਰਤੀ ਇਸ ਕਾਂਗਰਸ ਪਾਰਟੀ ਦੀ ਸਰਕਾਰ ਨੇ। ਜਿੱਦਣ ਦੀ 3 ਸਾਲ ਤੋਂ ਸਰਕਾਰ ਆਈ ਹੈ ਉਸੇ ਦਿਨ ਮੁਲਾਜ਼ਮ ਤਰਫੇ ਨਾ ਉਹਨਾਂ ਨੂੰ ਪੇ ਕਮਿਸ਼ਨ ਦਿੱਤਾ, ਨਾ ਉਹਨਾਂ ਨੂੰ ਕੋਈ DA ਦੀ ਕਿਸ਼ਤ ਦਿੱਤੀ। ਜਦੋਂ ਵਿਚਾਰੇ ਆਪਣੀਆਂ ਮੰਗਾਂ ਮੰਗਣ ਵਾਸਤੇ ਕਿਤੇ ਐਜੀਟੇਸ਼ਨ ਕਰਦੇ ਨੇ, ਉਹਨਾਂ ਦੇ ਪਾਣੀ ਦੀਆਂ ਪਿਛਾੜਾਂ ਡਾਂਗਾ ਸੋਟੇ ਉਹਨਾਂ ਦੇ ਪੈ ਰਹੇ ਨੇ। ਮੈਂ ਸਮਝਦਾ ਇਹਨਾਂ ਨੂੰ ਦੇਣਾ ਤਾਂ ਕੀ ਉਲਟਾ 200 ਰੁਪਇਆ ਪਰ ਮਹੀਨਾ ਉਹਨਾਂ ਦੀ ਤਨਖਾਹ ਦੇ ਵਿੱਚੋਂ ਕੱਟਿਆ ਜਾ ਰਿਹਾ। ਸੋ ਬੁਰੀ ਹਾਲਤ ਕਰਤੀ ਮੁਲਾਜ਼ਮਾਂ ਦੀ ਇਹ ਸਰਕਾਰ ਨੇ। ਜਿੰਨੀ ਦੇਰ ਸਰਕਾਰ ਉਹਨਾਂ ਮੁਲਾਜ਼ਮਾਂ ਨੂੰ ਕੋਈ ਰਾਹਤ ਨਹੀਂ ਦਿੰਦੀ, ਉਹਨਾਂ ਦੀ ਹੱਕੀ ਮੰਗਾਂ ਨਹੀਂ ਮੰਨਦੀ, ਅਸੀਂ ਇਸ ਸਰਕਾਰ ਨੂੰ ਟਿੱਕੇ ਨਹੀਂ ਬੈਠਣ ਦੇਵਾਂਗੇ।